जे यूपीएससी दे सफर दी गल करिए तां इह उस समय स्टार्ट होया जदों मैं 12th दे विच सी ते मैं सोचदी सी कि मैं एक आईएएस ऑफिसर बनांगी, बट 12th तो बाद इह बिल्कुल एक तरह दा ड्रीम बन चुकिया सी कि सिविल सर्विसेज एग्जाम ही देना है ग्रेजुएशन तो बाद। सर, इस तरह इह सुपना सी ड्यूरिंग ग्रेजुएशन। एक पिंड दे विचों निकल के मतलब इत्थों तक पहुँचना है जिहड़ा बड़ा औखा हुंदा है, खास करके जिहड़ा हैगा पिंड दी लड़कियां या औरतों बारे कहा जाता है कि वह घर तक जिहड़ियां सीमित है, चुल्हे तक जिहड़ियां उन्हां नूं रखिया जाता है, 10वीं 12वीं तो बाद उन्हां दे विआह दे बारे जिहड़ा सोचा जाता है। डे वन तो ही लैके हुण तक फैमिली का पूरा सपोर्ट रहा है, फाइनैंशियली साइकोलॉजिकली कई बार फेलियर भी फेस किया तो उस टाइम भी वह नाल खड़े रहे कि नहीं बेटा तू कर सकती है। जे आप सुपना देखा है तो सुपना पूरा भी कर सकते हैं, तो सर पूरा सपोर्ट रहा है। मैं तो यही कहांगी कि उन्होंने सपोर्ट के बिना यह संभव ही नहीं। बिल्कुल, लोग अक्सर ही जड़े है माँ प्यो जड़े है वो बच्चों नूं सरकारी स्कूलों च नहीं भेजते, लेकिन तुसीं ये जड़ा है इस मिथ नूं तोड़ दिता एक तरह का। जदों असीं कुछ करन दे लई ठान लैंदे हाँ तो फिर चाहे रिसोर्सिज की कमी होवे या गाइडेंस की कमी होवे, ये चीज़ां बहुत छोटियां रह जांदियां, तुहानूं कोई ना कोई रस्ता जरूर मिल जाता है। अपने इंट्रस्ट नूं पहचानो, जे तुहाडा इंट्रस्ट है कि तुसीं बाहर जाके स्टडी करना चाहते हो, उस लाइफ नूं जीना चाहते हो, उत्थे स्ट्रगल भी है तो डेफिनेटली बाहर जाओ। जे तुसीं इत्थे ही अपने पंजाब दे विच रह के इसनूं सोहना बनाउणा चाहते हो, इस दे विकास का हिस्सा बनना चाहते हो तो तुसीं इत्थे मेहनत करो, इत्थे भी सफलता मिलती है। खास तुहानूं सपोर्ट किहदी मिली, मदर दी मिली, पेरेंट्स दी जां तुहाडे दादा जी दी? सर पूरी फैमिली दी ही सपोर्ट सी, बट मेरे फादर जी का रोल इस करके मैं ज़्यादा मानती हाँ क्योंकि इस सुपने नूं जो है स्टार्टिंग जो इसकी हुई वो उन्हां दी इंस्पिरेशन तो हुई। तुसीं कितना टाइम जड़ा स्टडी नूं जड़ा दिंदे सी जदों इस नूं जड़ा कंप्लीट करन वास्ते कीता? सर आवर्स तां कदे काउंट नहीं कीते, बट इन्ना जरूर हुंदा सी कि मिनिमम 8 to 10 hours तां जरूर दिंदे सी, कंसिस्टेंसी रखते सी। ते जदों एग्जाम नेड़े हुंदे सी उस टाइम 12 to 13 hours भी हो जांदा सी। ਤੁਸੀਂ ਦੇਖ ਰਹੇ ਹੋ ਬੋਲੀ ਹੋਲੀ ਬਾਬਾ ਅਤੇ ਮੈਂ ਹਾਂ ਅਵਤਾਰ ਸਿੰਘ। ਬੜੇ ਇੱਕ ਸ਼ਾਇਰ ਨੇ ਬੜਾ ਹੀ ਖੂਬ ਕਿਹਾ ਹੈਗਾ, ਕੌਣ ਕਹਿਤਾ ਹੈ ਕਿ ਆਸਮਾਨ ਮੇਂ ਛੇਦ ਨਹੀਂ ਹੋ ਸਕਤਾ, ਇੱਕ ਪੱਥਰ ਤੋਂ ਤਬੀਅਤ ਸੇ ਉਛਾਲੋ ਯਾਰੋ। ਇਹਨਾਂ ਸਤਰਾਂ ਨੂੰ ਸੱਚ ਕਰ ਵਿਖਾਇਆ ਹੈ ਪਿੰਡ ਰਾਣਾ ਦੀ ਧੀ ਪੂਨਮ ਕੰਬੋਜ ਨੇ। UPS ਕਲੀਅਰ ਕੀਤਾ ਹੈਗਾ, IAS ਦਾ ਜਿਹੜਾ ਸੁਪਨਾ ਸੀਗਾ ਉਸਨੂੰ ਜਿਹੜਾ ਸਾਕਾਰ ਕੀਤਾ ਹੈਗਾ। ਉਸਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਆਖਰ UPS ਦਾ ਜਿਹੜਾ ਪੇਪਰ ਹੈਗਾ ਉਸਨੂੰ ਕਲੀਅਰ ਕਰਨ ਦੇ ਵਿੱਚ ਕਿੰਨੀਆਂ ਔਕੜਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ, ਅਤੇ ਕਿਸ ਤਰ੍ਹਾਂ ਦੇ ਨਾਲ IAS ਦਾ ਜੋ ਸੁਪਨਾ ਸੀਗਾ ਉਹਨਾਂ ਦਾ ਪੂਰਾ ਹੋਇਆ, ਅਤੇ ਅੱਗੇ ਉਹਨਾਂ ਦਾ ਕਿਸ ਤਰ੍ਹਾਂ ਦੇ ਜਿਹੜੇ ਲੋਕਾਂ ਦੀ ਸੇਵਾ ਦੀ ਜਿਹੜੀ ਭਾਵਨਾ ਹੈਗੀ ਉਹ ਕਿਸ ਤਰ੍ਹਾਂ ਦੀ ਹੈ, ਔਕੜਾਂ ਦਾ ਸਾਹਮਣਾ ਕਿਸ ਤਰ੍ਹਾਂ ਦੇ ਨਾਲ ਕਰਨਾ ਪਿਆ, ਆਖਿਰਕਾਰ ਇੱਕ ਪਿੰਡ ਦੇ ਵਿੱਚੋਂ ਨਿਕਲ ਕੇ ਐਡਾ ਵੱਡਾ ਜਿਹੜਾ ਪੇਪਰ ਹੈ ਉਸਨੂੰ ਕਲੀਅਰ ਕਰਨਾ ਕੋਈ ਸੌਖਾ ਨਹੀਂ ਹੁੰਦਾ, ਜਿਸ ਨੂੰ ਉਹਨਾਂ ਨੇ ਸੌਖਾ ਕਰ ਵਿਖਾਇਆ ਹੈਗਾ। ਅਤੇ ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਬੋਲੀ ਹੋਲੀ ਬਾਬਾ ਦੇ ਵਿੱਚ, ਉਸ ਤੋਂ ਬਾਅਦ ਆਪਾਂ ਉਹਨਾਂ ਦੇ ਨਾਲ ਗੱਲਬਾਤ ਦਾ ਜਿਹੜਾ ਦੌਰ ਸ਼ੁਰੂ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬੋਲੀ ਹੋਲੀ ਬਾਬਾ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਕਿ ਇੱਕ ਪਿੰਡ ਦੇ ਵਿੱਚੋਂ ਨਿਕਲ ਕੇ ਜਿਹੜਾ ਹੈਗਾ UPSC ਦਾ ਜਿਹੜਾ ਪੇਪਰ ਹੁੰਦਾ ਜਿਹਦੇ ਲਈ ਮਤਲਬ ਕਹਿੰਦੇ ਬਹੁਤ ਔਕੜਾਂ ਆਉਂਦੀਆਂ, ਕੋਈ ਸੋਚਦਾ ਵੀ ਨਹੀਂ ਉੱਥੋਂ ਤੱਕ ਜਾਣ ਦਾ, ਉਹ ਤੁਸੀਂ ਕਲੀਅਰ ਕੀਤਾ ਹੈਗਾ। ਅਤੇ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣੇ ਅਤੇ ਆਪਣੇ ਪਰਿਵਾਰ ਬਾਰੇ ਦੱਸ ਦਿਓ ਕਿ ਤੁਹਾਡਾ ਪਿਛੋਕੜ ਕਿਸ ਤਰ੍ਹਾਂ ਦਾ ਹੈਗਾ ਅਤੇ ਇੱਥੋਂ ਤੱਕ ਜਿਹੜਾ ਪਹੁੰਚਣ ਦਾ ਜਿਹੜਾ ਸੁਪਨਾ ਸੀਗਾ ਸਾਕਾਰ ਕਿਵੇਂ ਹੋਇਆ ਤੁਹਾਡਾ? ਹਾਂਜੀ ਸਰ, ਫਸਟ ਆਫ ਆਲ ਥੈਂਕ ਯੂ ਸੋ ਮੱਚ। ਸਰ ਅਗਰ ਮੈਂ ਫੈਮਿਲੀ ਦੀ ਗੱਲ ਕਰਾਂ ਤਾਂ ਮੇਰੇ ਫਾਦਰ ਪਹਿਲੇ ਆਰਮੀ ਦੇ ਵਿੱਚ ਸੀ ਅਤੇ ਹੁਣ ਉਹ ਐਜ਼ ਅ ਰੈਵਨਿਊ ਪਟਵਾਰੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਅਤੇ ਜੇ UPSC ਦੇ ਸਫ਼ਰ ਦੀ ਗੱਲ ਕਰੀਏ ਤਾਂ ਇਹ ਉਸ ਸਮੇਂ ਹੀ ਸਟਾਰਟ ਹੋਇਆ ਜਦੋਂ ਮੈਂ 12th ਦੇ ਵਿੱਚ ਸੀ ਅਤੇ ਮੈਂ ਸੋਚਦੀ ਸੀ ਕਿ ਮੈਂ ਇੱਕ IAS ਔਫਿਸਰ ਬਣਾਂਗੀ, ਬਟ ਜੋ ਇੱਕ ਸੀਰੀਜ਼ ਅਤੇ ਡੈਡੀਕੇਟਿਡ ਪ੍ਰੈਪਰੇਸ਼ਨ ਸੀ ਉਹ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਸਟਾਰਟ ਕੀਤੀ ਅਤੇ ਥੋੜ੍ਹਾ ਅਟੈਂਪਟਸ ਲੱਗੇ, ਥੋੜ੍ਹੀਆਂ ਮਿਸਟੇਕਸ ਹੋਈਆਂ, ਬਟ ਇਵੈਂਚੁਅਲੀ UPSC ਦੀ ਜੋ ਹੋਲੀ PDF ਜਿਸ ਨੂੰ ਅਸੀਂ ਬੋਲਦੇ ਹਾਂ ਉਸ PDF ਦੇ ਵਿੱਚ ਆਪਣਾ ਨਾਮ ਦੇ ਕੇ ਬਹੁਤ ਅੱਛਾ ਲੱਗ ਰਿਹਾ ਸੀ।
कि जदों स्टार्टिंग जदों छोटे से जदों पढ़ते से प्ल टेंथ या प्लस टू जो क्लियर किया उदों सीगा इस माइंड दे विच सीगा कि मतलब आई एस बनना है। सर ट्वेल्थ तक तो मैं मेजर तौर पर स्पोर्ट्स के ही एक्टिव सी बट साइमल्टेनियसली मैं स्टडीज भी परस्यू कर रही थी बट ट्वेल्थ तो बाद यह बिल्कुल एक तरह का ड्रीम बन चुका सी कि सिविल सर्विसेज एग्जाम ही देना है ग्रेजुएशन तो बाद तो सर इस तरह यह सुपना सी ड्यूरिंग ग्रेजुएशन ही। एक पिंड दे विचों निकल के मतलब इतों तक पहुँचना है जो बड़ा औखा होंगे खास करके जोड़ा है पिंड की लड़कियां या औरतों बारे कहा जाता है कि वह घर तक जड़िया सहमत है चूल्हे तक जड़िया उन्होंने रखा जाता है दसवीं बारहवीं तो बाद उन्होंने विह के बारे जो सोचा जाता है परिवार की जी सपोर्ट किस तरह की रही उतों तक जो निकलना सगा उदों कि जड़िया औखा होना पाया परिवार को जड़िया मुश्किलों का सामना करना पाया। सर जिमें कि असी जानते हाँ कि एग्जाम बहुत डिफिकल्ट है इस एग्जाम दे विच बहुत ज़्यादा कॉम्पीटिशन है तो डे वन तो ही लैके हुण तक फैमिली का पूरा सपोर्ट रहा है फाइनैशियली साइकोलॉजिकली कई बार फेलियर भी फेस किया तो उस टाइम भी वह नाल खड़े रहे कि नहीं बेटा तू कर सकती है जे आप सुपना देखा है तो सुपना पूरा भी कर सकते हैं तो सर पूरा सपोर्ट रहा है। मैं तो यही कहाँगी कि उन्होंने सपोर्ट के बिना यह संभव ही नहीं बिल्कुल है। स्टार्टिंग जो स्टडी केड़े स्कूल दी तोड़ी है कितों की थी? सर मैं एट्थ जो है पिंड ही सर्वितकारी स्कूल तो की थी अते नाइन्थ तो ट्वेल्थ तक मैं गवर्नमेंट गर्ल्स स्कूल दे विच सी ट्वेल्थ तो बाद ग्रेजुएशन मैं एमआर गवर्नमेंट कॉलेज तो की थी। सर एक जी मिथ बनी हुई है लोगों की जी सोच बनी हुई है कि गवर्नमेंट जो स्कूल है उन्होंने जो पद्धर है स्टडी का जोड़ा है वह बहुत नीवा है लोग अक्सर ही जड़े है माँ प्यो जड़े है वो बच्चों को सरकारी स्कूलों च नहीं भेजते लेकिन तुम्हें ये जड़ा है इस मिथ को तोड़ दिता एक तरह का लगता नहीं कि एक मिसाल लोगों तक भी जो संदेश जाऊगा तो मतलब की लगता सी सरकारी स्कूलों के तुम्हें? सर जिस तरह तुम कहा कि डेफिनेटली मिथ्स है कि स्कूल अच्छी एजुकेशन नहीं होंगी टीचर्स कई बार प्रॉपर ध्यान नहीं देंगे बच्चों के उपर या जो पढ़ाने के साइंटिफिक मैथड्स ने वो यूज नहीं किए जाते गवर्नमेंट स्कूल पर हुण बहुत चेंजिज आ रहे हैं सुधार हो रहा है तो जो असी कुछ करन दे लिए ठान लैंदे हाँ तो फिर चाहे रिसोर्सिज की कमी होवे या गाइडेंस की कमी होवे ये चीज़ा बहुत छोटिया रह जांदियां तो हमें कोई ना कोई रस्ता जरूर मिल जाता है। सर मेरे केस दे विच भी यही सी कि स्टार्टिंग दे विच डायरेक्शन दे विच उन्ना जो है सेध नहीं सी बट इवेंचुअली फिर हौली हौली अपने गलतियां तो ही सुधार करके जो है इस एग्जाम दे विच जो दिक्कत आ रही सी क्लियर करन दे विच उसनू अचीव किया। लगता नहीं कि मतलब लड़की होने के कारण मतलब जो रिश्तेदार जो होंगे वो भी कहें कि बच्चे बाहर ना भेजो माहौल बहुत खराब है इस तरह दीज़ा फेस कर रही पाया कि रिश्तेदार कहें या उन्होंने कदम गुस्सा भी आता कि मतलब मेरे पेरेंट्स को की कह रहे हैं? जी सर वो तो असं देख ही रहे हैं कि साढ़े थ्रू आउट पंजाब के ट्रेंड चल रहा है कि बच्चे जोड़े ने यूथ बाहर जा रहा है उसका एक बड़ा रीज़न ये भी है कि साढ़े इतने जॉब अपॉर्चुनिटीज़ उस यू नो उस पार ते नहीं है जिन्हें साढ़े जो है यंगस्टर्स की पॉपुलेशन है तो सर मैं तो यही कहांगी कि अपने इंटरस्ट नू पहचानो जे थोड़ा इंटरस्ट है कि तुसी बाहर जाके स्टडी करना चाहते हो उस लाइफ नू जीना चाहते हो उत्थे स्ट्रगल भी है तो डेफिनेटली बाहर जाओ जे तुसी इत्थे ही अपने पंजाब दे विच रह के ही इसनू सोहना बनाना चाहते हो इस दे विकास का हिस्सा बनना चाहते हो तो तुसी इत्थे मेहनत करो इत्थे भी सफलता मिलती है। बिल्कुल तुसी कहा कि पेरेंट्स की तुहानू सपोर्ट मिली लेकिन कई बच्चे इस तरह के टैलेंटेड होंगे है टैलेंट उन्होंने बहुत होंगे लेकिन पेरेंट्स जो सपोर्ट नहीं मिलती तो उन्होंने जो सुपने होंगे है वह भी कितने अद्ध विचकार जो चकनाचूर हो जाते हैं लगता नहीं पेरेंट्स को बच्चों की जी सपोर्ट करनी चाहिए पूरी? बिल्कुल सर विशेष तौर पर जो गर्ल्स ने उन्होंने उन्ना सपोर्ट नहीं मिलता उन्होंने ड्रीम्स को परस्यू करन दे लई तो मैं यही कहांगी कि अपने बच्चों के उपर यकीन करो तो उन्होंने जिस फील्ड के भी जाना चाहते हैं उन्होंने मोटिवेट करो उन्होंने हेल्प करो फाइनैशियली भी मैंटली भी क्योंकि अज के दौर के मैंटल इशूज भी बहुत ज़्यादा प्रोमीनेंट हो रहे हैं तो परिवार का सहयोग बहुत ज़्यादा जरूरी है सर किसी भी फील्ड के अगे एक्सेल करने के लिए। खास तुम सपोर्ट कि मिली मदर की मिली पेरेंट्स दी दादा जी की? सर पूरी फैमिली दी ही सपोर्ट सी बट मेरे फादर जी का रोल इस करके मैं ज़्यादा मानती हाँ क्योंकि इस सुपने नू जो है स्टार्टिंग जो इसकी हुई वो उन्होंने ही इंस्पीरेशन तो हुई तो वह अक्सर यही क्या करते कि
ਕਿਸੇ ਛੋਟੀ ਮੋਟੀ ਜੋਬ ਨੂੰ ਲੈਣ ਦੀ ਬਜਾਏ ਆਪਣੇ ਕੁਝ ਸੈਲਫਿਸ਼ ਇੰਟਰਸਟ ਨੂੰ ਪਰਸਿਊ ਕਰਨ ਦੀ ਬਜਾਏ ਕੁਝ ਅਜਿਹਾ ਸੋਚੋ ਕਿ ਅਸੀਂ ਸਮਾਜ ਦੇ ਕੁਝ ਕੰਮ ਆ ਸਕੀਏ ਦੇਸ਼ ਦੇ ਕੰਮ ਆ ਸਕੀਏ ਤਾਂ ਫਿਰ ਸਿਵਲ ਸਰਵਿਸਿਜ਼ ਹੀ ਇੱਕ ਬੈਸਟ ਪਲੇਟਫਾਰਮ ਲੱਗਿਆ ਕਿ ਜਿਸ ਦੇ ਰਾਹੀਂ ਅਸੀਂ ਬਹੁਤ ਡਾਈਵਰਸ ਫੀਲਡ ਦੇ ਵਿੱਚ ਜਾ ਕੇ ਲੋਕਾਂ ਨਾਲ ਜੁੜ ਸਕਦੇ ਹਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਬੇਟੀ ਦੇ ਨਾਲ ਜਿਹੜਾ ਹੈਗਾ ਕਹਿੰਦੇ ਕਿ ਪਿਆਰ ਜਿਹੜਾ ਫਾਦਰ ਜਿਹੜੇ ਹੁੰਦੇ ਹਮੇਸ਼ਾ ਤੋਂ ਜਿਹੜਾ ਬਹੁਤ ਜ਼ਿਆਦਾ ਰਿਹਾ ਲੇਕਿਨ ਮਦਰ ਦਾ ਜਿਹੜਾ ਸੈਕਰੀਫਾਈਸ ਜਿਹੜਾ ਹੈਗਾ ਉਹ ਵੀ ਬਹੁਤ ਵੱਡਾ ਹੁੰਦਾ ਇਹਦੇ ਵਿੱਚ ਹਾਊਸ ਵਾਈਫ ਹੈ ਤੁਹਾਡੇ ਮਦਰ ਜਿਹੜੇ ਉਹਨਾਂ ਨੂੰ ਖੁਸ਼ੀ ਹੋਈ ਕਿ ਬੇਟੀ ਜਿਹੜੀ ਹੈਗੀ ਅੱਜ ਜਿਹੜੀ ਹੈ ਚੁੱਲ੍ਹੇ ਚੌਂਕੇ ਤੋਂ ਬਾਹਰ ਨਿਕਲੂਗੀ ਅਫਸਰ ਬਣੂਗੀ ਹਾਂਜੀ ਸਰ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਉਹਨਾਂ ਦੇ ਵੀ ਡੈਫੀਨੇਟਲੀ ਸੈਕਰੀਫਾਈਸਿਸ ਨੇ ਉਹਨਾਂ ਨੇ ਕੰਮ ਕਰਨ ਦੇ ਲਈ ਕਦੇ ਇਨਸਿਸਟ ਨਹੀਂ ਕੀਤਾ ਚਾਹੇ ਥੋੜ੍ਹਾ ਟਾਈਮ ਲੱਗ ਰਿਹਾ ਸੀ ਬਟ ਫਿਰ ਵੀ ਉਹਨਾਂ ਨੇ ਮੇਰੇ 'ਤੇ ਯਕੀਨ ਬਣਾਏ ਰੱਖਿਆ ਕਿ ਨਹੀਂ ਇਹ ਇੱਕ ਸਹੀ ਦਿਸ਼ਾ ਦੇ ਵਿੱਚ ਚੱਲ ਰਹੀ ਹੈ ਇਹ ਪੜ੍ਹ ਰਹੀ ਹੈ ਇਸ ਨੂੰ ਪੜ੍ਹਨ ਦਾ ਮੌਕਾ ਦਿੱਤਾ ਜਾਵੇ ਅਤੇ ਸਾਡੀ ਸਾਰੀ ਫੈਮਿਲੀਜ਼ ਦੇ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਜੇ ਬੱਚੇ ਆਪਣੇ ਡ੍ਰੀਮਸ ਨੂੰ ਚੇਜ਼ ਕਰ ਰਹੇ ਨੇ ਤਾਂ ਉਹਨਾਂ ਨੂੰ ਹੈਲਪ ਮਿਲਣੀ ਚਾਹੀਦੀ ਪਰਿਵਾਰ ਤੋਂ ਮਦਰਸ ਤੋਂ ਅਤੇ ਸੁਸਾਇਟੀ ਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਾ ਦਿੰਦੇ ਹੋਏ ਆਪਣੇ ਬੱਚੇ ਉੱਪਰ ਯਕੀਨ ਕਰੋ ਕਿੰਨੇ ਅਟੈਂਪਟ ਤੁਸੀਂ ਇਸ ਤੋਂ ਪਹਿਲਾਂ ਕੀਤੇ ਸੀ ਜਿਹੜੇ ਸਰ ਇਸ ਤੋਂ ਪਹਿਲਾਂ 4 ਅਟੈਂਪਟ ਮੈਂ ਦੇ ਚੁੱਕੀ ਸੀ 3rd ਅਟੈਂਪਟ ਦੇ ਵਿੱਚ ਇੰਟਰਵਿਊ ਤੱਕ ਪਹੁੰਚੀ ਸੀ ਬਟ ਫਾਈਨਲ ਸਿਲੈਕਸ਼ਨ ਨਹੀਂ ਹੋ ਸਕਿਆ ਥੋੜ੍ਹੇ ਮਾਰਕਸ ਘੱਟ ਹੋਣ ਦੀ ਵਜ੍ਹਾ ਕਰਕੇ ਅਤੇ ਫਾਈਨਲੀ ਹੁਣ 5th ਅਟੈਂਪਟ ਦੇ ਵਿੱਚ ਜੋ ਹੈ ਥੋੜ੍ਹੀ ਸਟ੍ਰੈਟਜੀ ਲੱਗਦਾ ਕਿ ਬੱਚੇ ਜਿਹੜੇ ਹੁੰਦੇ ਕਿ ਮਤਲਬ ਮੈਂਟਲੀ ਤੌਰ 'ਤੇ ਜਿਹੜੇ ਟੁੱਟ ਵੀ ਜਾਂਦੇ ਕਈ ਵਾਰੀ ਜਦੋਂ ਆਪਾਂ ਫਸਟ ਅਟੈਂਪ ਕਰਦੇ ਹਾਂ ਕਲੀਅਰ ਨਹੀਂ ਕਰਦੇ ਸੈਕਿੰਡ ਥਰਡ ਜਿਹੜਾ ਕਰਦੇ ਹਾਂ ਉਸ ਤੋਂ ਬਾਅਦ ਬਰਡਨ ਜਿਹੜਾ ਵੱਧ ਜਾਂਦਾ ਹੈਗਾ ਹਾਂਜੀ ਸਰ ਬਿਲਕੁਲ ਇਗਜ਼ਾਮ ਬਹੁਤ ਡਾਇਨਾਮਿਕ ਹੈ ਇਸ ਇਗਜ਼ਾਮ ਨੂੰ ਇਸ ਕਰਕੇ ਹੀ ਟਫੈਸਟ ਐਗਜ਼ਾਮੀਨੇਸ਼ਨ ਆਫ ਇੰਡੀਆ ਕਿਹਾ ਜਾਂਦਾ ਹੈ ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਬੱਚੇ ਫਿਰ ਤੋਂ ਰੀਅਪੀਅਰ ਹੁੰਦੇ ਨੇ ਆਲਰੇਡੀ ਸਿਲੈਕਟਡ ਕੈਂਡੀਡੇਟਸ ਤਾਂ ਇਸ ਤਰ੍ਹਾਂ ਦੇ ਕੈਂਡੀਡੇਟਸ ਵੀ ਅਸੀਂ ਦੇਖਦੇ ਹਾਂ ਜਿਨ੍ਹਾਂ ਦੇ ਅਟੈਂਪਟਸ ਖਤਮ ਹੋ ਜਾਂਦੇ ਨੇ ਬਟ ਫਿਰ ਵੀ ਸਿਲੈਕਸ਼ਨ ਨਹੀਂ ਮਿਲਦੀ ਬਟ ਮੈਂ ਇਹ ਫੀਲ ਕੀਤਾ ਕਿ ਜਦੋਂ ਅਸੀਂ ਇਸ ਇਗਜ਼ਾਮ ਦੀ ਪ੍ਰਿਪਰੇਸ਼ਨ ਕਰਦੇ ਹਾਂ ਤਾਂ ਸਾਡੀ ਜੋ ਪਰਸਨੈਲਿਟੀ ਡਿਵੈਲਪ ਹੁੰਦੀ ਹੈ ਚਾਹੇ ਅਸੀਂ ਸਿਵਲ ਸਰਵਿਸਿਜ਼ ਇਗਜ਼ਾਮ ਨਾ ਵੀ ਕਰੈਕ ਕਰ ਪਾਈਏ ਅਸੀਂ ਜਿਸ ਵੀ ਫੀਲਡ ਦੇ ਵਿੱਚ ਜਾਵਾਂਗੇ ਸਾਨੂੰ ਹੋਰਨਾਂ ਤੋਂ ਵੱਧ ਨੌਲੇਜ ਹੋਏਗੀ ਅਸੀਂ ਦੂਜਿਆਂ ਤੋਂ ਵੱਧ ਬਰੋਡਰ ਸੋਚ ਪਾਵਾਂਗੇ ਅਸੀਂ ਇਸ਼ੂਜ਼ ਦੀ ਸੋਲਿਊਸ਼ਨਸ ਦੇ ਬਾਰੇ ਸੋਚ ਪਾਵਾਂਗੇ ਤਾਂ ਸਰ ਹਾਂਜੀ ਜੋ ਤੁਸੀਂ ਗੱਲ ਕਹੀ ਬਿਲਕੁਲ ਸਹੀ ਹੈ ਕਿ ਕਈ ਵਾਰ ਮੈਂਟਲ ਇਸ਼ੂਜ਼ ਵੀ ਬੱਚੇ ਫੇਸ ਕਰਦੇ ਨੇ ਤਾਂ ਇੱਥੇ ਫਿਰ ਫੈਮਿਲੀ ਦੀ ਸਪੋਰਟ ਫਰੈਂਡਸ ਦੀ ਸਪੋਰਟ ਬਹੁਤ ਜ਼ਰੂਰੀ ਹੋ ਜਾਂਦੀ ਹੈ ਲੱਗਦਾ ਕਈ ਵਾਰੀ ਇਸ ਤਰ੍ਹਾਂ ਦੇ ਜਿਹੜੇ ਬੱਚੇ ਹੁੰਦੇ ਆ ਮਤਲਬ ਅੱਧ ਵਿਚਕਾਰ ਛੱਡ ਦਿੰਦੇ ਆ ਜਾਂ ਉਸ ਸਮੇਂ ਜਾ ਕੇ ਹੈਗਾ ਕੁਛ ਫੈਮਿਲੀ ਦੇ ਜਿਹੜੇ ਹੈਗੇ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਜਾਂ ਫੈਮਿਲੀ ਕਹਿੰਦੀ ਹੈ ਕਿ ਤੁਸੀਂ ਰਹਿਣ ਦਿਓ ਕਿ ਮਤਲਬ ਤੁਸੀਂ ਨਹੀਂ ਕਲੀਅਰ ਕਰ ਰਹੇ ਤਾਂ ਹੋਰ ਕਿਸੇ ਪਾਸੇ ਤੁਸੀਂ ਜੋਬ ਦਾ ਹਾਂਜੀ ਸਰ ਬਿਲਕੁਲ ਔਰ ਅਕਸਰ ਇਸ ਇਗਜ਼ਾਮ ਦੇ ਜੋ ਕੈਂਡੀਡੇਟਸ ਨੇ ਉਹਨਾਂ ਨੂੰ ਇਹ ਕਿਹਾ ਵੀ ਜਾਂਦਾ ਹੈ ਕਿ ਆਪਣਾ ਇੱਕ ਪਲਾਨ ਬੀ ਵੀ ਰੈਡੀ ਰੱਖੋ ਕਿਉਂਕਿ ਸਫਲਤਾ ਕੋਈ ਬਹੁਤ ਸਰਟੇਨ ਨਹੀਂ ਹੈ ਇੱਥੇ ਕਈ ਵਾਰ ਥੋੜ੍ਹਾ ਲੱਕ ਦਾ ਫੈਕਟਰ ਵੀ ਰੋਲ ਪਲੇ ਕਰਦਾ ਹੈ ਇੰਟਰਵਿਊ ਦੇ ਵਿੱਚ ਤਾਂ ਡੈਫੀਨੇਟਲੀ ਸਰ ਜੋ ਹੈ ਉਹਨਾਂ ਨੂੰ ਪਲਾਨ ਬੀ ਰੈਡੀ ਰੱਖਣਾ ਚਾਹੀਦਾ ਹੈ ਅਤੇ ਫੈਮਿਲੀਜ਼ ਵੀ ਇਸ ਕਰਕੇ ਹੀ ਇਨਸਿਸਟ ਕਰਦੀਆਂ ਨੇ ਬੱਚਿਆਂ ਨੂੰ ਕਿ ਆਪਣਾ ਨਾਲ ਇੱਕ ਹੋਰ ਵੀ ਅਲਟਰਨੇਟ ਜੋਬ ਜੋ ਹੈ ਉਸਨੂੰ ਲੱਭਦੇ ਰਹੋ ਤੁਸੀਂ ਕਿੰਨਾ ਟਾਈਮ ਜਿਹੜਾ ਸਟੱਡੀ ਨੂੰ ਜਿਹੜਾ ਦਿੰਦੇ ਸੀ ਜਦੋਂ ਇਸ ਨੂੰ ਜਿਹੜਾ ਕੰਪਲੀਟ ਕਰਨ ਵਾਸਤੇ ਕੀਤਾ ਸਰ ਆਰਸ ਤਾਂ ਕਦੇ ਕਾਊਂਟ ਨਹੀਂ ਕੀਤੇ ਅਤੇ ਬਟ ਇੰਨਾ ਜ਼ਰੂਰ ਹੁੰਦਾ ਸੀ ਕਿ ਮਿਨੀਮਮ 8 to 10 ਆਰਸ ਤਾਂ ਜ਼ਰੂਰ ਦਿੰਦੇ ਸੀ ਕੰਸਿਸਟੈਂਸੀ ਰੱਖਦੇ ਸੀ ਅਤੇ ਜਦੋਂ ਇਗਜ਼ਾਮ ਨੇੜੇ ਹੁੰਦੇ ਸੀ ਉਸ ਟਾਈਮ 12 to 13 ਘੰਟੇ ਵੀ ਹੋ ਜਾਂਦਾ ਸੀ ਹਾਂਜੀ ਅਤੇ ਇਸ ਤੋਂ ਬਾਅਦ ਜਿਹੜਾ ਹੈਗਾ ਕੀ ਹੈ ਕਿ ਸੁਪਨਾ ਕੀ ਹੈ ਕਿ ਆਖਿਰ IAS ਬਣਨ ਤੋਂ ਬਾਅਦ ਸੇਵਾ ਕਿਸ ਤਰ੍ਹਾਂ ਦੀ ਕਰਨੀ ਹੈ ਕਈ ਵਾਰੀ ਹੁੰਦਾ ਕਿ ਆਪਾਂ ਪੁਲਿਸ ਸਰਵਿਸਿਸ ਆਪਾਂ ਜਾਂਦੇ ਹਾਂ ਆਪਾਂ ਨੂੰ ਸ਼ੁਰੂ ਤੋਂ ਇਹ ਸ਼ੌਂਕ ਹੁੰਦਾ ਕਿ ਆਪਾਂ ਮਤਲਬ ਇੱਕ ਫੋਰਸਿਸ ਜੁਆਇਨ ਕਰੀਏ ਜੀ ਸਰ ਅਤੇ ਤੁਹਾਡਾ ਕੀ ਹੈ ਹਾਂਜੀ ਸਰ ਜੋ ਵੀ ਗਰੁੱਪ A ਦੀ ਸਰਵਿਸ ਅਲੋਟ ਹੋਏਗੀ ਆਪਣੀ ਪੂਰੀ ਇਮਾਨਦਾਰੀ ਦੇ ਨਾਲ ਜਿੱਥੇ ਦੇ ਲੋਕਾਂ ਦੀ ਵੀ ਸੇਵਾ ਕਰਨ ਦਾ ਮੌਕਾ ਮਿਲੇਗਾ ਜਸਟਿਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਪ੍ਰਯਾਸ ਜਾਰੀ ਰਹਿਣਗੇ ਕਿ ਆਪਣੇ ਇਲਾਕੇ ਦਾ ਨਾਮ ਜਿਹਾ ਜਿਸ ਕਰਕੇ ਸਾਹਮਣੇ ਆਇਆ ਹੈ ਕਿ ਇੱਥੋਂ ਦੇ ਇੱਕ ਬੱਚੇ ਨੇ UPSC ਕਰੈਕ ਕੀਤਾ ਹੈ ਤਾਂ ਕੱਲ੍ਹ ਨੂੰ ਫਿਰ ਤੋਂ ਇਸ ਇਲਾਕੇ ਨੂੰ ਮਾਣ ਕਰਨ ਦਾ ਮੌਕਾ ਮਿਲੇ ਕਿ ਇਮਾਨਦਾਰੀ ਦੇ ਨਾਲ ਇੱਕ ਆਫਿਸਰ ਕੰਮ ਕਰ ਰਿਹਾ ਕਈ ਵਾਰੀ ਹੁੰਦਾ ਕਿ ਜਦੋਂ ਆਪਾਂ ਕਿਸੇ ਸਟੇਜ 'ਤੇ ਪਹੁੰਚ ਜਾਂਦੇ ਹਾਂ ਪਿਛੋਕੜ ਆਪਾਂ ਭੁੱਲ ਜਾਂਦੇ ਆਪਣੇ ਪਿੰਡ ਨੂੰ ਭੁੱਲ ਜਾਂਦੇ ਕਿ ਅਕਸਰ ਹੀ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੈਗੀਆਂ ਹਾਂਜੀ ਸਰ ਉਹ ਕਾਰਨ ਕੀ ਬਣਦੇ ਆ ਦਿਮਾਗ 'ਚ ਆਉਂਦੇ ਹੁਣ ਇਹ ਗੱਲ ਜਿਹੜੀ ਨਹੀਂ ਸਰ ਬਿਲਕੁਲ ਵੀ ਨਹੀਂ ਸਟਾਰਟਿੰਗ ਤੋਂ ਹੀ ਮੇਰਾ ਤਾਂ ਪਿੰਡ ਦੇ ਵਿੱਚ ਰਹਿਣ ਦਾ ਹੀ ਹਮੇਸ਼ਾ ਮਨ ਕਰਦਾ ਰਿਹਾ ਹੈ ਆਪਣੀ ਪ੍ਰਿਪਰੇਸ਼ਨ ਵੀ ਮੈਂ ਸਾਰੀ ਪਿੰਡ ਦੇ ਵਿੱਚ ਰਹਿ ਕੇ ਹੀ ਕੀਤੀ ਹੈ ਚਾਹੇ ਰਿਸੋਰਸਿਸ ਜ਼ਰੂਰ ਐਕਸੈਸ ਕੀਤੇ ਨੇ ਇੰਟਰਨੈਟ ਤੋਂ ਬਟ ਮੇਰੀ ਪ੍ਰੈਫਰੈਂਸ ਹਮੇਸ਼ਾ ਇਹੀ ਰਹੀ ਹੈ ਕਿ ਮੈਂ ਆਪਣੇ ਘਰ ਵਿੱਚ ਰਹਿ ਕੇ ਪ੍ਰਿਪਰੇਸ਼ਨ ਕਰਾਂ ਅਤੇ ਅੱਗੇ ਵੀ ਜਦੋਂ ਵੀ ਮੌਕਾ ਮਿਲੇਗਾ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੇਗੀ ਕਿ ਮੈਂ ਆਪਣੇ ਪਿੰਡ ਨਾਲ ਜੁੜੀ ਰਹਾਂ ਇੱਥੋਂ ਦੇ ਲੋਕਾਂ ਨਾਲ ਜੁੜੀ ਰਹਾਂ
ਅੱਜਕੱਲ੍ਹ ਦੇਖਿਆ ਕਿ ਜਿਹੜੀਆਂ ਲੜਕੀਆਂ ਹੈਗੀਆਂ ਖਾਸ ਤੌਰ 'ਤੇ, ਮਤਲਬ ਉਹਨਾਂ ਨੂੰ ਇਹ ਹੁੰਦਾ ਕਿ ਅਬਰੋਡ ਜਾਈਏ ਬਸ ਠੀਕ ਹੈ, ਪਲੱਸ ਟੂ ਕੀਤਾ ਉਸ ਤੋਂ ਬਾਅਦ ਆਈਲੈਸ ਕੀਤੀ ਅਤੇ ਨਿਕਲ ਜਾਈਏ, ਜਾਂ ਜਿਹੜੇ ਲੜਕੇ ਹੈ ਅਕਸਰ ਹੀ ਇਹ ਲੋਕ ਜਿਹੜੇ ਹੈਗੇ ਜਦੋਂ ਆਪਣਾ ਸੂਬਾ ਛੱਡਦੇ ਦੇਸ਼ ਛੱਡਦੇ ਹੈ, ਕਾਰਨ ਕਈ ਤਰ੍ਹਾਂ ਦੇ ਰਹਿ ਜਾਂਦੇ ਜਿਹਦੇ ਵਿੱਚ ਹੈ, ਜਿਹਦੇ ਜਿਸ ਤਰ੍ਹਾਂ ਦੇ ਨਾਲ ਗੱਲ ਕੀਤੀ ਸੀਗੀ, ਅਨਇੰਪਲੋਇਮੈਂਟ ਜਿਹੜੀ ਹੈ ਫੈਕਟਰ ਸਭ ਤੋਂ ਵੱਡਾ ਜਿਹੜਾ ਉਹ ਹੈਗਾ, ਜਾਂ ਹੋਰ ਕੋਈ ਵੀ ਕਾਰਨ ਹੈਗਾ? ਕਦੇ ਸੋਚਿਆ ਸੀਗਾ ਕਿ ਤੁਸੀਂ ਵੀ ਜਿਹੜਾ ਹੈਗਾ ਕਿ ਮਤਲਬ ਅਬਰੋਡ ਜਾਣਾ? ਨਹੀਂ ਸਰ, ਮੇਰੇ ਇਹ ਪਲੈਨ ਦੇ ਵਿੱਚ ਕਦੇ ਵੀ ਨਹੀਂ ਸੀ, ਮੈਂ ਸਿਵਲ ਸਰਵਿਸਿਜ਼ ਬਾਰੇ ਹੀ ਸੋਚਿਆ ਸੀ, ਅਤੇ ਜਦੋਂ ਵਿੱਚੋਂ ਅਟੈਂਪਟ ਮਿਸ ਵੀ ਹੋਏ ਨੇ ਤਾਂ ਉਸ ਟਾਈਮ ਵੀ ਕਦੇ ਖਿਆਲ ਨਹੀਂ ਆਇਆ ਕਿ ਇਸ ਆਪਸ਼ਨ ਨੂੰ ਚੇਂਜ ਕੀਤਾ ਜਾਏ, ਕਿਉਂਕਿ ਮੈਨੂੰ ਯਕੀਨ ਸੀ ਕਿ ਜੇ ਇੰਨਾ ਲੰਬਾ ਸਫ਼ਰ ਤੈਅ ਕਰ ਲਿਆ ਹੈ, ਇੰਟਰਵਿਊ ਤੱਕ ਪਹੁੰਚ ਗਏ ਹਾਂ, ਤਾਂ ਡੈਫੀਨੇਟਲੀ ਫਾਈਨਲ ਲਿਸਟ ਦੇ ਵਿੱਚ ਵੀ ਆ ਸਕਦੇ ਹਾਂ। ਅਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਜੋ ਗਰਲਸ ਬਾਹਰ ਜਾਂਦੀਆਂ, ਤਾਂ ਸਰ ਇਹ ਤਾਂ ਸਾਡੀ ਸੁਸਾਇਟੀ ਵੱਲੋਂ ਕ੍ਰੀਏਟ ਕੀਤੇ ਹੋਏ ਇਸ਼ੂਜ਼ ਨੇ, ਉਹ ਤਾਂ ਉਸ ਚੀਜ਼ ਦੇ ਇੱਕ ਯੂਨੋ ਮੈਨੀਫੈਸਟੇਸ਼ਨ ਬਣ ਕੇ ਸਾਡੇ ਸਾਹਮਣੇ ਆ ਰਹੇ ਨੇ। ਜੋਬ ਅਪੋਰਚੁਨਿਟੀਜ਼ ਦੀ ਵਾਕਈ ਬਹੁਤ ਕਮੀ ਹੈ, ਪ੍ਰੋਸੀਜਰਸ ਬਹੁਤ ਡਿਲੇ ਹੋ ਜਾਂਦੇ ਨੇ ਕਈ ਵਾਰ ਰਿਕਰੂਟਮੈਂਟ ਪ੍ਰੋਸੈਸ 'ਤੇ, ਤਾਂ ਫਿਰ ਬੱਚਿਆਂ ਨੂੰ ਵੀ ਫੈਮਿਲੀ ਵੱਲੋਂ ਪ੍ਰੈਸ਼ਰ ਹੁੰਦਾ ਹੈ ਅਤੇ ਬੱਚੇ ਬਾਹਰ ਵੱਲ ਮੂਵ ਕਰਦੇ ਨੇ। ਸਰ ਲੱਗਦਾ ਕਿ ਪਿੰਡ ਦੀ ਜਿਹੜੀ ਜ਼ਿੰਦਗੀ ਹੈਗੀ ਬੜੀ ਖੂਬਸੂਰਤ ਹੈ, ਕਿ ਜਿਸ ਤਰ੍ਹਾਂ ਇੱਥੋਂ ਸਿੱਖਣ ਦਾ ਬਹੁਤ ਕੁਛ ਆਪਣੇ ਵਿਰਾਸਤ ਦੇ ਨਾਲ, ਸੱਭਿਆਚਾਰ ਜਿਹੜਾ ਹੈਗਾ, ਕਹਿੰਦੇ ਹੈਗੇ ਕਿ ਜਿਹੜੀ ਉਹ ਕੌਮ ਜਿਹੜੀ ਹੈ ਖਤਮ ਹੋ ਜਾਂਦੀ ਹੈ, ਜਿਹੜੀ ਆਪਣੀ ਵਿਰਾਸਤ ਨੂੰ ਜਾਂ ਆਪਣੇ ਸੱਭਿਆਚਾਰ ਨੂੰ ਜਿਹੜੀ ਭੁੱਲ ਜਾਂਦੀ ਹੈ। ਲੱਗਦਾ ਕਿ ਤੁਸੀਂ ਬਹੁਤ ਕੁਛ ਸਿੱਖਿਆ ਇੱਥੋਂ। ਹਾਂਜੀ ਸਰ, ਬਿਲਕੁਲ, ਸਾਡੇ ਪਿੰਡ ਦੇ ਵਿੱਚ ਵੱਖ ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਅਤੇ ਸਾਰੇ ਮਿਲ ਜੁਲ ਕੇ ਰਹਿੰਦੇ ਨੇ, ਅਤੇ ਪਿੰਡਾਂ ਦੇ ਵਿੱਚ ਹੋਰ ਅਸੀਂ ਕੁਦਰਤ ਦੇ ਬਹੁਤ ਨੇੜੇ ਰਹਿੰਦੇ ਹਾਂ, ਤਾਂ ਇਹ ਸਭ ਚੀਜ਼ਾਂ ਸਾਨੂੰ ਅਸੀਂ ਸ਼ਹਿਰਾਂ ਦੇ ਵਿੱਚ ਮਿਸ ਕਰਦੇ ਹਾਂ, ਤਾਂ ਸਰ ਡੈਫੀਨੇਟਲੀ ਚੀਜ਼ਾਂ ਪਸੰਦ ਨੇ ਮੈਨੂੰ ਆਪਣੇ ਪਿੰਡ ਦੇ ਬਾਰੇ। ਬਿਲਕੁਲ, ਇਹਨੂੰ ਵਿਰਾਮ ਦੇਵਾਂਗੇ ਆਪਾਂ ਇਸ ਗੱਲਬਾਤ ਨੂੰ। ਇੱਕ ਲਾਸਟ ਕੁਐਸਚਨ ਹੈਗਾ ਕਿ ਮੈਸੇਜ ਕੀ ਦੇਣਾ ਚਾਹੋਗੇ, ਖਾਸ ਕਰਕੇ ਜਿਹੜੇ ਲੜਕੀਆਂ ਵਾਸਤੇ, ਕਿਉਂਕਿ ਤੁਸੀਂ ਅੱਗੇ ਚੱਲ ਕੇ ਸ਼ਾਇਦ ਕਈ ਲੜਕੀਆਂ ਦੇ ਜਿਹੜੇ ਆਈਡਲ ਵੀ ਤੁਸੀਂ ਬਣ ਜਾਓਗੇ? ਸਰ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਭ ਤੋਂ ਪਹਿਲਾਂ ਆਪਣੇ ਪੋਟੈਂਸ਼ੀਅਲ ਨੂੰ ਰੈਕੋਗਨਾਈਜ਼ ਕਰੋ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਅਤੇ ਉਸ ਪੋਟੈਂਸ਼ੀਅਲ ਨੂੰ ਪਹਿਚਾਨਣ ਤੋਂ ਬਾਅਦ ਤੁਹਾਨੂੰ ਰਸਤੇ ਮਿਲਣਗੇ, ਖੁਦ ਸਰਚ ਕਰੋ ਰਸਤਿਆਂ ਨੂੰ, ਅਤੇ ਆਪਣੇ ਪਰਿਵਾਰ ਨੂੰ ਵੀ ਯਕੀਨ ਦੇ ਵਿੱਚ ਲਓ ਕਿ ਤੁਸੀਂ ਇਹ ਕਰ ਸਕਦੇ ਹੋ, ਫਿਰ ਤੁਹਾਨੂੰ ਸਪੋਰਟ ਵੀ ਮਿਲੇਗੀ, ਅਤੇ ਆਪਣੇ ਸੁਪਨਿਆਂ ਨੂੰ ਚੇਜ਼ ਕਰੋ, ਤੁਸੀਂ ਡੈਫੀਨੇਟਲੀ ਤੁਹਾਨੂੰ ਸਕਸੈਸ ਮਿਲੇਗੀ। ਥੋੜ੍ਹਾ ਟਾਈਮ ਹੋ ਸਕਦਾ ਹੈ, ਬਟ ਇਵੈਂਚੁਅਲੀ ਤੁਸੀਂ ਜ਼ਰੂਰ ਉਸ ਚੀਜ਼ ਨੂੰ ਹਾਸਿਲ ਕਰੋਗੇ ਜਿਸ ਨੂੰ ਤੁਸੀਂ ਡਿਜ਼ਰਵ ਕਰਦੇ ਹੋ। ਬਿਲਕੁਲ ਹੈ। ਸੋਏਸਨ ਪੂਨਮ ਕੰਬੋਜ, ਪਿੰਡ ਰਾਣਾ ਦੀ ਉਹ ਧੀ ਜਿਸਨੇ UPSC ਕਲੀਅਰ ਕਰਕੇ IAS ਦਾ ਜੋ ਉਸਦਾ ਸੁਪਨਾ ਸੀ ਉਸਨੂੰ ਸਾਕਾਰ ਕੀਤਾ ਹੈ, ਅਤੇ ਉਹਨਾਂ ਵੱਲੋਂ ਇੱਕ ਸੰਦੇਸ਼ ਇਹੀ ਦਿੱਤਾ ਗਿਆ ਹੈ ਕਿ ਜੋ ਵੀ ਕਿਸੇ ਵੀ ਬੱਚੇ ਦਾ ਜੋ ਸੁਪਨਾ ਹੈਗਾ ਉਸਨੂੰ ਸਾਕਾਰ ਕਰਨ ਦੇ ਲਈ ਉਹਦੇ ਪਿੱਛੇ ਇੱਕ ਕੜੀ ਮਿਹਨਤ ਅਤੇ ਲਗਨ ਹੋਣਾ ਬਹੁਤ ਜ਼ਰੂਰੀ ਹੈ, ਨਾਲ ਹੀ ਜਿਹੜੇ ਉਹਨਾਂ ਦੇ ਪੇਰੈਂਟਸ ਹੈਗੇ, ਮਾਂ ਪਿਓ ਹੈਗੇ, ਉਹਨਾਂ ਦੀ ਇੱਕ ਵੱਡੀ ਸਪੋਰਟ ਉਹਨਾਂ ਨੂੰ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਸਹਾਇਕ ਹੋ ਸਕਦੀ ਹੈ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਤੁਸੀਂ ਆਪਣੇ ਕਮੈਂਟਸ ਦੇ ਰਾਹੀਂ ਜ਼ਰੂਰ ਦੱਸਿਆ ਜੇ, ਅਜਿਹੀਆਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।